200 रुपए का तिक्का यार, तेरे को मुर्गा मैटर के पास आ। चार तिक्के 800, एक सीना, सीने जलन देनी होंगी। एक तिक्का कि वोटियां नहीं है भाई, मतलब जी भाई 900 वोट ही होंगी है। तुम ना मोडे चाके लैके आना, चार पांच बंदे का तिक्का है। लो भाजी इस रायता पा दो, कोई इन्ना रायता कितने वेड़ा धोना वा। एक तिक्के ने तुम मैं इन्ना रायता कितने खड़ गया, नाल काम भी करी जा, खलो गया वा, है कितने मैच लगा वा। पक गया ध्यान रखी जो काम वाल। अच्छा की गल, मास्क वाला घुट के पाया, दंद टूटा तेरा। इधर आ, सिख ला काम गां तुसी करना वा, कि साढ़े तो सारी पाई आ। हां पक गया कि नहीं, तेरे हाथों ना पक्का। सलाम अलैकुम भाजी। वालेकुम सलाम भाई, तिक्के दा की रेट आ? तिक्का पाया 200 रुपए का। 200 रुपए का तिक्का? हाँ जी। की गल, मुर्गा घर पा लिया? ओ नहीं नहीं पान, साडा रेट आ 200 रुपए का तिक्का यार, तेरे को मुर्गा मैटर के पास आ। 200 रुपए साडा रेट आ, आ गल्ला नहीं कर रही है कि मुर्गा इदां यार। 200 रुपए का तिक्का, अल्लाह दे बंदे, मुर्गा उंगल फड़ के लै गए दुकान तक, एडा महंगा तिक्का दे रहे हैं 200 रुपए यार। साडा रेट है, तू बहस कातों करदा, नहीं तैनूं बारे कितों होर लै ला। रेटा चार कोल लै जी दुकान, एडा महंगा रेट तेरा भाई, तू नहीं दुखता कातों करन रहा, नहीं तेरे बारे है कि तू नाल है। लैणा तां है वा। अच्छा ये दस, मैनू 10 तिक्के किन्ने दे बणूगे? 10 तिक्के तुहाडे वास्ते होगे 2000 रुपए दे। यार घट कर, कोई ख्याल कर, कोई 190 रुपए दे देना भाई। नहीं नहीं तिक्के घट कर। मैं कहा तूने पैसे कह दिया घट कर, किन्ने कर दूं तिक्के? 9 तिक्के किन्ने दे बणूगे? 9 तिक्के बन के भाजी 180 दे। 9 तिक्के 180? हाँ आ रेट तेरा सही है, इदा कर तू 8 तिक्के कर दे। रेट तू 9 दा कन्फर्म कीता ते कर 8 दे। 8 किन्ने दे बणूगे? सदके जावा 8 हुआ सर, ये बन गए भाजी 80 160 रुपए दे। 160 रुपए यार तिक्के? हाँ आ सही है, इदा कर तू 4 कर दे। 4 ते अपने को सीना होंदा, सीना पहले ना तिक्के कन्फर्म कर ला, तू किन्ने लेने आ, घर काल कर ला भी 4 पूरे लेने के ना। तू दसा तो 4 ते आ गया वा, तू हुण चाहुंना की है, 4 भी लेने के नहीं लेने? मैं ना उत सीखा रख देवा, तेरा 4 दा ज़हन भी बदल जावे। पहले 10 मिनट साह लै ला, मुंडा मैं लाउंदा तेरी पिन्नियां घुटदा वा, तेरा सिर मलदा वा, तेनूं मैं स्प्रैट पलाउंदा वा, तेनूं ऐ पैरा ते करदा, फिर दस तू किन्ने लैने? सही है, उत्थे पिछे चल जा वेटिंग रूम च। मेरी गल सुन लै, इदां दुकानदार नहीं हुंदी, गाहक दी अपनी मर्जी हुंदी आ। ओए इदां सी दसा तो फौरन 4 ते भी नहीं आईदा, अपनी गुंजाइश हिसाब नाल शायद लैणी सी। तू इदां कर, 4 तिक्के कर दे, पैसे मैं तेन 160 देने हैं 4 तिक्कियां दे, ठीक है ना? 4 दे 80 1 4 दे बनदे 80, तू मैनूं 160 कर देने, मैं जित्त गई वां। तू फेर खड़ गया है, तू खड़ बड़ी जल्दी जाना, कि तेरी बस आने वाली है। किन्ना लड़दा ने, वैसे किसी होर काम ते रखा दे यार, रखा देंगा जा। बच्चे दा खून सिखाया तू? खून सिखाया मैं, कितने गन पॉइंट तिक्के लवाउण दिया, खून सिखाया भी मैं, गवाह कर लिया 4000। अच्छा यार एक तिक्का आलू वाला दे, डिश बजूगी यार, मेहमानदारी भी हुंदी बंदे दी। मैं तेरे आलू पा ना दवां, है नाल हल्की चटनी ले ली। अच्छा हुण टोटल किन्ने पैसे बन गए? 10 मिनट 4 तिक्के, मेरी गल सुन लै, कि मैंने 4 तिक्के 800, एक सीना, सीने जलन ते नहीं हुंदी? सीने ते काली जलन होनी यार, ਹੁੰਦੀ ਅਕਸਰ ਲੋਕਾਂ ਦੇ, ਮੇਰੇ ਵੀ ਕਬਾਰ ਟਾਈਮ ਹੋਣ ਲੱਗ ਪੈਂਦੀ ਆ। ਨਹੀਂ ਜਲਨ ਨਹੀਂ ਹੁੰਦੀ, ਅਸੀਂ ਮੁਰਗੇ ਨੂੰ ਸਪਰੈਟ ਫੜਾਈ ਦੀ ਆ ਨਿੰਬੂ ਪਾ ਕੇ, ਨਹੀਂ ਜਲਨ ਹੁੰਦੀ ਸੀਨੇ ਤੇ। ਤੇ ਇੱਕ ਆਲੂ ਵਾਲਾ ਤਿੱਕਾ ਕਿੰਨੇ ਪੈਸੇ ਹੋਗੇ ਟੋਟਲ? ਯਾਰ ਤੇਰਾ ਇੱਕ ਸੀਨੇ ਦਾ ਤੇ 4 ਤਿੱਕਿਆਂ ਦਾ 1100 ਰੁਪਏ ਬਣਦਾ ਵਾ, ਰਾਇਤਾ ਸਲਾਦ ਲੈਦਾ ਵਾ। ਤੇ ਪਹਿਲੇ ਕਿੰਨੇ ਆਲੂ ਵਾਲਾ? ਸਾਡੇ ਕੋਲ ਨਹੀਂ ਹੈਗਾ। ਤੇ ਪਹਿਲੇ ਕਿੰਨੇ ਪੈਸੇ ਦੇਣੇ ਪੈਣੇ? ਤੂੰ ਯਾਰ ਮੇਰੇ ਕੋਲ ਕਿਤੇ ਮਸ਼ੀਨ ਲੈਣ ਲੱਗਾ ਵਾ, ਇਹ ਚੌਰੀ ਕਾਰਪੋਰੇਸ਼ਨ ਆ, ਪਹਿਲੇ ਤੂੰ ਸਾਰੇ ਟੋਟਲ ਹੋਣੇ ਦੇ। ਇਕੱਠੇ ਨਹੀਂ ਆਏ ਮੇਰੇ ਕੋਲ ਯਾਰ। ਭਰਾਵਾ ਦਿਮਾਗ ਨਾ ਖਾ, ਤੂੰ ਹੋਰ ਘਟਾ ਲਾ, ਮੈਨੂੰ ਦੇ ਲਿਆ। ਘਟਾ ਘਟਾ ਕਿੰਨੇ ਘਟਾਉਣਾ? ਘਟਾ ਅੱਜ ਤੇਰਾ ਲੱਗ ਜਾਂਦਾ ਪਤਾ ਮੈਨੂੰ, ਘਟਾ ਕਿੰਨੇ ਘਟਾ ਲੇਗਾ? 1000 ਰੁਪਏ ਦੇ ਦਈਆਂ ਜਾ। ਤਿੱਕੇ 3 ਕਰੀਏ ਫਿਰ ਕਿੰਨੇ ਪੈਸੇ ਬਣਦੇ? 3 ਤਿੱਕੇ ਬਣਦੇ 600 ਰੁਪਏ ਦੇ। ਇੱਕ ਸੀਨਾ ਇਹ ਬਣ ਗਿਆ 900 ਰੁਪਏ ਤੇ, ਦੱਸਦਾ 900 ਰੁਪਿਆ। ਓਕੇ ਰਿਆਦਾ ਬਣਾ ਫ੍ਰੀ ਆ ਨਾ? ਹਾਂਜੀ ਫ੍ਰੀ। ਹਲੋ ਉਹ ਕਰ ਦੇ ਪੈਕ, ਤਿੱਕੇ ਤੁੱਕੇ ਰਹਿਣ ਦੇ, ਰਾਇਤਾ ਸਲਾਦ ਕਰ ਦਵਾਂ। ਹਾਂ ਜਾ ਯਾਰ ਦਿਮਾਗ ਨਾ ਕਰ, ਰਾਇਤਾ ਸਲਾਦ ਨੂੰ ਫ੍ਰੀ ਦੇ ਦਵਾਂ ਜਿਹੜਾ। ਅਸਲਾਮ ਅਲੈਕੁਮ ਭਾਈ। ਵਾਲੇਕੁਮ ਸਲਾਮ। ਪੰਜ ਸਲਾਮ ਅਲੈਕੁਮ ਭਾਈ, ਹਾਲਾਤ ਹੱਥ ਸਾਫ ਕਰਨੇ। ਸਲਾਮ ਅਲੈਕੁਮ ਭਾਈ। ਹਾਂਜੀ ਭੈਣ ਕੀ ਕੀ ਆਪਣੇ ਕੋ?
ਆਪਣੇ ਕੋਲ ਭਾਈ ਬਾਰਬੀਕਿਊ ਆ, ਫਾਸਟ ਫੂਡ ਆ, ਟਿੱਕਾ, ਕਬਾਬ। ਮਲਾਈ ਬੋਟੀ ਹੈਗੀ ਆਪਣੇ ਕੋਲ? ਹਾਂਜੀ ਭਾਜੀ ਹੈਗੀ। ਕਿੰਨੇ ਦੀ ਮਲਾਈ ਬੋਟੀ? ਮਲਾਈ ਬੋਟੀ ਭਾਜੀ ਹੈਗੀ ਆ 450 ਰੁਪਏ ਦੀ। ਇੱਕ ਦਮ ਪੁਖਤ ਹੁੰਦਾ? ਹਾਂਜੀ ਹੈਗਾ ਉਹ ਵੀ। ਹੈਗਾ? ਹਾਂਜੀ। ਉਹ ਕਿੰਨੇ ਦਾ? ਉਹ ਭਾਜੀ ਦਮ ਪੁਖਤ ਹੈਗਾ ਵਾ ਹਿਸਾਬ, ਹਾਫ ਜਿਹੜਾ ਹੈਗਾ ਵਾ 900 ਰੁਪਏ ਦਾ, ਫੁੱਲ ਜਿਹੜਾ 1800 ਰੁਪਏ ਦਾ। ਬੀਫ ਕਬਾਬ? ਬੀਫ ਕਬਾਬ ਹੈਗਾ ਭਾਜੀ 450 ਰੁਪਏ ਦਾ। ਬੀਫ ਕਬਾਬ ਕਿੰਨੇ ਦਾ? 450 ਰੁਪਏ ਦਾ। 450 ਰੁਪਏ। ਸੀਨਾ? ਸੀਨਾ ਭਾਜੀ ਲੈਗ ਦਾ, ਸੀਨਾ ਜਿਹੜਾ ਚਿਕਨ ਦਾ ਹੈਗਾ ਨਾ ਭਾਜੀ, ਉਹ 300 ਰੁਪਏ ਦਾ। ਲੈਗ? ਲੈਗ ਭਾਜੀ ਉਹ ਵੀ ਤੁਹਾਡੇ ਵਾਸਤੇ ਹੋ ਜਾਏਗਾ 250 ਰੁਪਏ। ਭਾਈ ਰਾਨੀ ਬੋਟੀ ਹੈਗੀ ਆਪਣੇ ਕੋਲ? ਹਾਂਜੀ ਉਹ ਵੀ ਹੈਗੀ ਭਾਜੀ। ਅਫਗਾਨੀ ਬੋਟੀ? ਹਾਂਜੀ ਉਹ ਵੀ ਹੈਗੀ। ਤੇ ਆਪਣਾ ਸਪੈਸ਼ਲ ਕੀ ਹੈ ਤੁਹਾਡਾ? ਸਾਰਾ ਸਪੈਸ਼ਲ ਹੀ ਹੈ ਭਾਜੀ, ਤੁਸੀਂ ਲੈਣਾ ਕੀ ਹੈ? ਅੱਛਾ ਭਾਈ ਇੱਕ ਗੱਲ ਤਾਂ ਦੱਸੋ, ਇੱਕ ਕਬਾਬ ਕਿੰਨੇ ਬੰਦੇ ਰੱਜ ਕੇ ਰੋਟੀ ਖਾ ਲੈਂਦੇ? ਇੱਕ ਕਬਾਬ, ਇੱਕ ਕਬਾਬ ਜਿਹੜਾ ਨਾ ਭਾਜੀ ਉਹ 10 ਬੰਦੇ ਰੱਜ ਕੇ ਰੋਟੀ ਖਾ ਲੈਣਗੇ, ਅਤੇ ਜਿਹੜਾ ਬਚ ਜਾਏਗਾ ਨਾ ਸਵੇਰੇ ਉਹ ਪਰੌਂਠਿਆਂ 'ਚ ਪਾ ਲੈਣਾ। ਤੁਹਾਨੂੰ ਨਹੀਂ ਪਤਾ ਇੱਕ ਕਬਾਬ ਕਿੰਨੇ ਬੰਦੇ ਖਾ ਸਕਦੇ? ਕਦੀ ਖਾਧਾ ਨਹੀਂ ਇੱਕ ਕਬਾਬ? ਤੁਸੀਂ ਡਾਕਟਰ ਆ ਕਿਉਂ ਯਾਰ? ਰੱਖਣਾ ਹੀ ਹੈ, ਇੱਥੇ ਬੜੇ ਬੜੇ ਚਵਲ ਕਸਟਮਰ ਆ ਜਾਂਦੇ ਆ ਭਾਜੀ। ਅੱਛਾ ਭਾਜੀ ਵਿਆਹ ਦੇ ਆਰਡਰ ਲਾਉਂਦੇ ਤੁਸੀਂ? ਲਾ ਲਈਏ ਭਾਜੀ। ਇੱਕ ਬੰਦਾ ਕਿੰਨੇ ਕਬਾਬ ਖਾ ਲੈਂਦਾ ਭਾਜੀ? ਦੇਖੋ ਭਾਜੀ ਅਗਰ ਤਾਂ ਬੰਦਾ ਚਵਲ ਨਾ ਹੋਵੇ। ਚਵਲ ਕਿੱਦਾਂ ਦਾ? ਇੱਦਾਂ ਦਾ। ਕਸਟਮਰ ਨਹੀਂ ਤੁਹਾਡਾ? ਨਹੀਂ ਭਾਜੀ ਕਸਟਮਰ ਨਹੀਂ, ਐਂ ਸਿਰਫ ਨਾ ਉੱਤੋਂ ਥੱਲੇ ਆਉਂਦਾ ਵਾ। ਇਹ ਤੁਹਾਨੂੰ 10 ਟਿੱਕਿਆਂ ਦਾ ਆਰਡਰ ਦੇ ਕੇ ਨਾ ਐਂਡ 'ਤੇ ਰਾਇਤਾ ਸਲਾਦ ਲੈਣਾ ਵਾ, ਉਹ ਕਸਟਮਰ ਨਹੀਂ ਹੁੰਦਾ ਭਾਜੀ ਰਾਇਤਾ ਸਲਾਦ ਲੈਣ ਵਾਲਾ। ਭਾਜੀ ਮੇਰੀ ਗੱਲ ਸੁਣੋ, ਇੰਨਾ ਪੁੱਛਿਆ ਨਾ ਲਿਓ, ਮੈਨੂੰ ਅੱਧਾ ਘੰਟਾ ਹੋ ਗਿਆ ਹਲਦ ਕਰਾਲਾ ਸਲਾਦ ਨਹੀਂ ਪੈਕ ਕੀਤਾ ਗਿਆ ਇਹਨਾਂ ਕੋਲ। ਅੱਧਾ ਘੰਟਾ ਹੋ ਗਿਆ, ਤੈਨੂੰ ਇਹ ਵੀ ਨਹੀਂ ਕਨਫਰਮ ਹੋਇਆ ਤੂੰ ਘਰੋਂ ਲੈਣ ਕੀ ਆਇਆ ਵਾ? ਤੂੰ ਦਿਲ ਕਰੇ 20 ਰੁਪਏ ਦਾ ਕੂਜ਼ੀ ਹਲੀਮ ਲੈ ਕੇ ਚੱਲ ਜਾਵੇਂ। ਅਸੀਂ ਬੜੀ ਸੋਹਣੀ ਘਰ ਮੇਥੀ ਪਕਾਈ, ਰਾਇਤਾ ਘੱਟਦਾ ਸੀ, ਮੈਂ ਉਹ ਲੈਣ ਆਇਆ ਤੇਰੇ ਕੋਲ। ਤੂੰ ਮੇਥੀ ਮੈਨੂੰ ਦੇ ਜਾ, ਰਾਇਤਾ ਲੈ ਜਾ, ਸਾਰੇ ਡੋਬ ਡੋਬ ਖਾ ਲਿਓ ਮੇਥੀ ਪਕਾਈ ਹੈ। ਕੀ ਪੰਜ ਸੌ ਦਾ ਸੀਨਾ ਫਰਾਈ ਪੈਨ ਕਰ ਦਿੰਦੇ? ਹੈਂ ਸੀਨਾ ਫਰਾਈ ਕਰ ਦਿੰਦੇ? ਕਰ ਦਈਦਾ ਭਾਜੀ ਸੀਨਾ। ਉਹ ਫਰਾਈ ਕਰਕੇ ਕਿੰਨੇ ਦਾ? ਫਰਾਈ ਕਰਕੇ 300 ਰੁਪਏ ਦਾ। 800 ਬੰਦੇ ਦਾ ਰੇਂਜ ਆ ਭਾਈ, ਤੇ ਕਿੰਨਾ ਕਬਾਬ ਲੱਗੇਗਾ 800 ਬੰਦੇ ਨੂੰ? 800 ਬੰਦੇ ਨੂੰ ਕਬਾਬ ਭਾਜੀ ਦੇਖੋ, 30 ਬੰਦਾ ਅਗਰ ਤਾਂ 3 ਕਬਾਬ ਵੀ ਲਾਈਏ ਨਾ, 8 × 30 ਆ 24, 2400 ਕਬਾਬ ਲੱਗ ਜਾਏਗਾ ਤੁਹਾਡਾ। ਅਗਰ ਤਾਂ ਦੋ ਦੋ ਖਾਣਗੇ ਫਿਰ ਤੁਹਾਡਾ ਭਾਜੀ 1600 ਕਬਾਬ ਲੱਗੇਗਾ। ਜੇ ਕਿਸੇ ਨੇ 4-5 ਖਾ ਲਏ ਤਾਂ ਫਿਰ ਤਰਤੀਬ ਸਾਰੀ ਖਰਾਬ ਹੋ ਜਾਏਗੀ। ਤੁਸੀਂ ਇੱਦਾਂ ਦੇ ਚਵਲ ਬੰਦੇ ਨੂੰ ਬੁਲਾਉਣੇ ਕਾ, ਤਾਂ ਭਾਜੀ ਨੂੰ ਕਾਲ ਹੀ ਨਾ ਪਾਓ, ਜਿਹੜਾ 5-5 ਖਾਣ ਡਿਆ ਵਾ। ਤੁਸੀਂ ਦੇਖੋ ਹਾਲਾਤ ਕਿਹੜੇ ਜਾਣ ਡੇ, ਮਹਿੰਗਾਈ ਵਿੱਚ ਬੰਦੇ ਭੁੱਖੇ ਵੀ ਹੁੰਦੇ ਆ, ਉਹਨਾਂ ਨੂੰ ਭੁੱਖ ਲੱਗੀ ਹੁੰਦੀ ਆ, 4-5 ਖਾ ਲੈਂਦੇ ਆ। ਅਤੇ ਭਾਜੀ ਪਹਿਲੇ ਤੁਸੀਂ ਉਹਨੂੰ ਜਾਂਚ ਪੜਤਾਲ ਕਰੋ, ਜਿਹੜੇ 5-5 ਟਿੱਕੇ ਖਾਣ ਡੇ ਤੁਸੀਂ ਸ਼ੈ ਹੀ ਹੋਰ ਲਾ ਲਓ ਉਹਨੂੰ। ਪਹਿਲੇ ਤੁਸੀਂ ਸਲਾਦ ਸ਼ੁਰੂ ਕਰਾ ਦੇਣਾ, ਰਾਇਤਾ ਸ਼ੁਰੂ ਕਰਾ ਦੇਣਾ। 5-5 ਟਿੱਕੇ ਖਾਣ ਦਾ ਕਿਹੜਾ ਦੌਰ ਆ ਭਾਜੀ, ਇਹ ਤਾਂ ਮੇਦੇ ਨਾਲ ਬੇਵਫਾਈ ਕਰਨ ਵਾਲੀ ਗੱਲ ਆ। ਇੱਕ ਟਿੱਕਾ ਹੀ ਕਿੰਨੀਆਂ ਬੋਟੀਆਂ ਨਹੀਂ ਆ ਭਾਜੀ? ਉਹਦੇ 'ਚ ਭਾਜੀ 900 ਬੋਟੀ ਹੁੰਦੀ ਆ। ਤੁਸੀਂ ਨਾ ਮੋਢੇ 'ਤੇ ਚੱਕ ਕੇ ਲੈ ਕੇ ਜਾਣਾ 4-5 ਬੰਦਿਆਂ ਦਾ ਟਿੱਕਾ ਐਂ। ਵੀ ਯਾਰ ਇੱਕ ਟਿੱਕੇ 'ਚ ਕਿੰਨੀਆਂ 4-5 ਬੋਟੀਆਂ ਹੁੰਦੀਆਂ ਭਰਾਵਾ, ਹੁਣ ਤੁਹਾਨੂੰ ਮੈਂ ਕੀ ਕਰਾਂ ਯਾਨੀ ਕਿ ਦੱਸ ਦੇ ਅੱਗੇ ਉਹ ਚਵਲ ਜਿਹਾ ਜਿਹੜਾ ਵੀ ਉਹ ਨਹੀਂ ਨਹੀਂ ਤੈਨੂੰ ਨਹੀਂ ਭਾਜੀ ਕਹਿ ਰਿਹਾ, ਤੁਸੀਂ ਤਾਂ ਮਛਲਾ ਵੱਡੇ ਹੋ। ਤੁਹਾਡੇ ਸ਼ਗਿਰਦ ਆ? ਉਹ ਨਹੀਂ ਸ਼ਗਿਰਦ ਕਿੱਥੋਂ, ਨਹਿਸ਼ ਜਿਹਾ ਕੋ ਆ ਗਿਆ ਕਸਟਮਰ ਗਿਆ ਹੈ। ਤੈਨੂੰ ਕਿਸੇ ਚੀਟੇ ਲਾਤਾ, ਖੜ ਜਾਣਾ ਫੋਨ ਕੰਮ ਕਰਿਆ ਕਰ। ਇੱਧਰ ਭਾਜੀ ਪਹਿਲੇ ਕਸਟਮਰ ਡੀਲ ਕਰ ਲਓ ਤੁਸੀਂ। ਕਸਟਮਰ ਮੈਂ ਕਰ ਲਿਆ ਡੀਲ, ਦੱਸੋ ਆਰਡਰ ਸਾਨੂੰ ਜਿਹੜਾ ਚਾਹੀਦਾ ਨਾ ਭਾਜੀ, ਉਹ 'ਚ ਰਹਿਤਾ ਅਤੇ ਪਿਆਜ਼ ਸਾਨੂੰ ਜ਼ਿਆਦਾ ਚਾਹੀਦਾ। ਬੇਫਿਕਰ ਹੋ ਜਾਓ ਭਾਜੀ, ਰਹਿਤਾ ਤਾਂ ਸਲਾਦ ਆਪਾਂ ਜ਼ਿਆਦਾ ਦੇਈਦਾ, ਰਹਿਤੇ ਸਲਾਦ ਦੀ ਟੈਨਸ਼ਨ ਨਹੀਂ ਦੇ, ਜਿੰਨਾ ਮਰਜ਼ੀ ਲਵੋ ਭਾਜੀ, ਰਹਿਤੇ ਸਲਾਦ ਦੀ ਕਾਹਦੀ ਟੈਨਸ਼ਨ ਹੁੰਦੀ ਭਾਜੀ? ਮੈਨੂੰ ਦੇ ਨਹੀਂ ਰਿਹਾ, ਜਿੰਨਾ ਮਰਜ਼ੀ ਲਵੋ, ਮੈਨੂੰ ਤਾਂ ਦੇ ਪਹਿਲੇ। ਤੈਨੂੰ ਪੀਰਾਂ ਨੇ ਦੱਸਿਆ ਰਹਿਤਾ ਵੀ ਤੂੰ ਇੱਥੋਂ ਹੀ ਲੈਣਾ, ਕਿਤੇ ਹੋਰ ਜਾ ਕੇ ਲੈ ਲਾ, ਆਖਰੀ ਚਾਹਵਾਂ ਤਾਂ ਤੂੰ। ਭਾਜੀ ਰਹਿਤਾ ਥੋੜ੍ਹਾ ਜ਼ਿਆਦਾ ਬੱਚਾ ਪਸੰਦ ਕਰਦੇ ਆ। ਯਾਰ ਜਿੰਨਾ ਮਰਜ਼ੀ ਤੁਸੀਂ ਰਹਿਤਾ ਲੈਣਾ, ਤੁਸੀਂ ਆਰਡਰ ਦੱਸੋ ਭਾਜੀ ਕਿੰਨੇ ਬੰਦਿਆਂ ਦਾ ਆਰਡਰ ਵਾ, ਉਸ ਹਿਸਾਬ ਨਾਲ ਫਿਰ ਅਸੀਂ ਕਰੀਏ। ਪਹਿਲੇ ਤੁਹਾਡੇ ਕੋਲ ਲੈ ਕੇ ਗਏ ਸੀ ਬੱਚਿਆਂ ਨੇ, ਬਹੁਤ ਸ਼ੌਕ ਨਾਲ ਰਹਿਤਾ, ਤੇ ਤੁਹਾਡਾ ਪਿਆਜ਼ ਬਹੁਤ ਸ਼ੌਕ ਨਾਲ, ਜਿਹੜਾ ਤੁਸੀਂ ਉੱਤੇ ਕੈਚਪ ਪਾ ਕੇ ਨਹੀਂ ਪਿਆਜ਼ ਬਣਾਉਂਦੇ? ਹਾਂਜੀ ਹਾਂਜੀ, ਬੱਚਿਆਂ ਨੇ ਬਹੁਤ ਪਸੰਦ ਕੀਤਾ, ਸਿਰਕਾ ਪਾਇਆ ਹੁੰਦਾ? ਹਾਂਜੀ ਭਾਜੀ, ਹਾਂ ਉਹ ਮੈਂ ਆਮ ਲਿਆ ਨਾ ਤਾਂ ਗਲਾ ਖਰਾਬ ਹੋ ਜਾਂਦਾ ਭਾਜੀ। ਨਹੀਂ ਨਹੀਂ ਭਾਜੀ, ਅਸੀਂ ਵਾਸ਼ ਕਰਕੇ ਅੱਛੇ ਤਰੀਕੇ ਦੇ ਨਾਲ ਨਾ ਪਿਆਜ਼ ਨੂੰ ਫਿਰ ਹਲਕਾ ਸਿਰਕਾ ਲਾਈਦਾ ਭਾਜੀ, ਕਈ ਜ਼ਿਆਦਾ ਲਾ ਦਿੰਦੇ ਉਹ ਗਲਾ ਖਰਾਬ ਕਰਦਾ ਵਾ। ਇਹ ਨਵੀਂ ਆਈਟਮ ਆਈ ਕੋਈ ਸਿਰਕੇ ਵਾਲੀ? ਉਹ ਤਾਂ ਤੂੰ ਨਾ ਇਹਨਾਂ ਆਈਟਮਾਂ 'ਚ ਵੜ, ਐਵੇਂ ਪਰੇਸ਼ਾਨ ਹੋਏਗਾ, ਅੱਗੇ ਤੰਗ ਹੋਏਗਾ ਤੇਰੀ ਇਹ ਬਰਾਬਰ ਦੀਆਂ ਆਈਟਮਾਂ 'ਚ, ਤੂੰ ਮੇਥੀ ਖਾ ਘਰ ਜਾ ਕੇ। ਲੱਗਦਾ ਘਰ ਉਦੋਂ ਜਾਣਾ ਜਦੋਂ ਮੇਥੀ ਵੀ ਦਰਖਤ ਬਣ ਜਾਣੀ ਹੈ, ਤੂੰ ਜਾ ਕੇ ਮੇਥੀ ਖਾ। ਇਹਨਾਂ ਦਾ ਇੱਧਰ ਆ ਜਾ ਥੋੜ੍ਹਾ ਜਿਹਾ। ਤੁਹਾਡਾ ਕਸਟਮਰ ਆ? ਹੈ ਕਸਟਮਰ ਆ ਤੁਹਾਡਾ? ਤੈਨੂੰ ਲੱਗਦਾ ਕੱਪੜਿਆਂ ਤੋਂ, ਇਹ ਤਾਂ ਲੱਗਦਾ ਵੋਟ ਮੰਗਣ ਆਇਆ ਮੇਰੇ ਕੋਲੋਂ। ਜਿਹੜਾ ਸਾਫ਼ ਸੁਥਰਾ ਕਸਟਮਰ ਹੁੰਦਾ ਹੀ ਨਹੀਂ, ਇਹ ਬਹਿਸ ਹੀ ਬਹੁਤ ਕਰਨ ਡਿਆ ਵਾ। ਕੀ ਕਹਿੰਦਾ ਵਾ? ਕਹਿੰਦਾ ਕੀ ਆ, ਕੁਛ ਵੀ ਨਹੀਂ ਕਹਿੰਦਾ। 10 ਤਿੱਕਿਆਂ ਤੋਂ ਇੱਕ ਤਿੱਕੇ 'ਤੇ ਆ ਗਿਆ, ਅਤੇ ਫਿਰ ਇੱਕ ਤਿੱਕੇ ਤੋਂ ਵੀ ਰਾਇਤੇ ਸਲਾਦ 'ਤੇ ਆ ਗਿਆ। ਉਹੀ ਦੇ ਦਿਓ ਕਹਿੰਦਾ ਮੈਨੂੰ, ਵੀ ਤੂੰ ਕਿਤੇ ਬਾਂਹ ਗੱਲ 'ਚ ਪਾਈਏ, ਤੈਨੂੰ ਮੈਂ ਰਾਇਤਾ ਸਲਾਦ ਫ੍ਰੀ ਦੇ ਦੇਵਾਂ। ਤੂੰ ਜਿਵੇਂ ਪੈਕ ਕਰਵਾਤਾ ਹੈ ਪੈਕ ਮੇਰੇ ਪਹਿਲੀ ਕਹਿਣ 'ਤੇ, ਹੁਣ ਆ ਜਿਹੜਾ ਤੁਸੀਂ ਦੱਸਿਆ ਨਾ ਜ਼ੀਰੋ ਵਾਲੀ ਆਈਟਮ, ਇਹ ਵੀ ਨਾਲ ਦੇਣੀ ਮਾੜੀ ਚੈੱਕ ਕਰੀਏ।
अफगानी बोटी तेन को पुछतो पुछतो आंदी यार तू 70 वारी पूछ लिया तू नसवार रखदा हैगी अफगानी बोटी मैं तुहानू कह देता हूं तेरे मत्थे च मारा फेर तुहानू पता लगना वी आ अफगानी बोटी तुसीं मैनूं दस्सो ना टिक्के कबाब तो अलावा तुहानू की चाहिदा भाजी बरी दे सूट हैगे तुहाड़े कोल यार कितें तू साड़ी हाउस ते आया वा बरी ते सूट लैणा वी मेरी चूड़ी बाजार च दुकान आ ਤੈਨੂੰ ਮੈਂ ਉਹੀ ਲਿਖਾਉਣ ਨਿਆ ਪਹਿਲੇ ਮੈਂ ਨਹੀਂ ਉਹ ਖਾਣੇ ਦੇ ਹੁੰਦਾ ਵਾ ਉਹ ਲਿਖਾਉਣੇ ਤੈਨੂੰ ਅਤੇ ਖਾਣੇ ਦਾ ਦੱਸੋ ਨਾ ਮੈਨੂੰ ਤੂੰ ਤੇ ਮੇਰੇ ਕੋ ਬਰੀ ਦੇ ਸੂਟ ਲੈਣ ਦੇ ਚਿਕਨ ਸ਼ਾਸ਼ਰੀਕ ਹੈਗੀ ਹੈ ਚਿਕਨ ਸ਼ਾਸ਼ਰੀਕ ਸਾਡੇ ਕੋ ਫਾਸਟ ਫੂਡ ਦੀ ਹਰ ਆਈਟਮ ਆ ਚਿਕਨ ਦੀ ਹਰ ਆਈਟਮ ਬੀਫ ਦੀ ਹਰ ਆਈਟਮ ਚਿਕਨ ਸ਼ਾਸ਼ਰੀਕ ਨਹੀਂ ਹੁੰਦਾ ਸਾਡੇ ਕੋ ਤੁਹਾਡੇ ਕੋ ਬੰਨ ਚਿਕਨ ਦਾ ਦਾਣਾ ਹੈਗਾ ਮੇਰੇ ਕੋ ਲੂਡੋ ਦਾ ਦਾਣਾ ਵਾ ਮੈਂ ਤੈਨੂੰ ਉਹ ਦੇਣਾ ਘਰ ਜਾ ਕੇ ਲੂਡੋ ਖੇਡਿਆ ਕਰ ਲੂਡੋ ਵੀ ਲੈ ਕੇ ਦੇਣੀ ਪੈਣੀ ਨਾਲ ਲੂਡੋ ਵੀ ਲੈ ਕੇ ਦੇਣੀ ਤੈਨੂੰ ਹਰ ਸ਼ੈ ਲੈ ਕੇ ਦੇਣੀ ਪੈਣੀ ਆ ਭਾਜੀ ਰਾਇਤਾ ਸਲਾਦ ਥੋੜਾ ਜਿਹਾ ਖੁੱਲਾ ਚਲਾਈਏ ਸਾਨੂੰ ਭਾਜੀ ਜਿੰਨਾ ਕਹੋਗੇ ਤੁਹਾਨੂੰ ਮਿਲ ਜਾਏਗਾ ਤੁਸੀਂ ਰਾਇਤੇ ਸਲਾਦ ਦੀ ਟੈਨਸ਼ਨ ਨਹੀਂ ਲੈਣੀ ਮੈਨੂੰ ਦੇ ਨਹੀਂ ਰਿਹਾ ਤੇ ਤੈਨੂੰ ਹੌਸਲਾ ਦੇ ਰਿਹਾ ਗੱਲਾਂ ਯਾਰ ਇਹਨੂੰ ਪਹਿਲੇ ਤੋੜ ਲਾ ਯਾਰ ਇਹਨੂੰ ਤੋੜ ਲਵਾਂ ਦੁਲਹਨ ਹੈ ਵੀ ਮੇਰੀ ਬੇਟੀ ਇਹਨੂੰ ਮੈਂ ਤੋੜ ਲਵਾਂ ਤੁਰ ਜਾਵੇ ਜਾ ਚੱਲ ਜਾਵੇ ਮੈਂ ਸੀਟੀ ਮਾਰਨੀ ਫੇਰ ਤੂੰ ਤੁਰਨਾ ਜਾ ਕੰਮ ਕਰ ਜਾ ਕੇ ਯਾਰ ਨਾ ਇਹਨੇ ਕੁਛ ਆਪ ਲੈਣਾ ਵਾ ਨਾ ਮੈਨੂੰ ਕੁਛ ਲੈਣ ਦੇਣਾ ਇਹਨੇ ਜਿਹਦਾ ਸੂਟ ਆ ਤੁਹਾਨੂੰ ਲੱਭਣ ਜਾ ਕੇ ਦੇ ਉਹਨੂੰ ਸੂਟ ਰਾਤ ਦੇ ਇਸ ਟਾਈਮ ਵੀ ਤੇਰੇ ਸੂਟ ਨੂੰ ਵੱਟ ਨਹੀਂ ਪਏ ਤੂੰ ਮਿਹਨਤੀ ਨਹੀਂ ਲੱਗਣਾ ਮੈਨੂੰ ਹੱਡ ਹਰਾਮ ਲੱਗਣ ਡਿਆ ਮਿਹਨਤੀ ਬੰਦੇ ਦੇ ਵੱਟੇ ਬੜੇ ਪਏ ਹੁੰਦੇ ਆ ਅਰੀ ਕੋ ਰੋਡ ਤੋਂ ਲਿਆ ਇਹਨੇ ਮੈਨੂੰ ਤੇਰੇ ਤੇ ਬੜੇ ਵੱਟ ਆਉਂਦੇ ਆ ਹਾਂ ਮਿਹਨਤ ਤੇ ਕਾਹਤੋਂ ਵੱਟ ਆਉਂਦੇ ਮੈਂ ਦਾ ਸਲਾਦ ਪੈਕ ਕਰਾ ਤੇ ਨਾਲ ਉਹ ਕੀ ਜ਼ੀਰਾ ਸੀ ਕੀ ਸੀ ਉਹ ਵੀ ਆਡਮ ਕਰਕੇ ਦੇ ਪੈਕ ਤੈਨੂੰ ਨਾਂ ਕਿਹਨੇ ਦੱਸਿਆ ਰਹਿਤਾ ਸਲਾਦ ਦਾ ਆ ਤੂੰ ਦੱਸਿਆ ਥੋੜੀ ਦੇਰ ਪਹਿਲੇ ਗਰਮ ਪਾਣੀ ਦਾ ਘੁੱਟ ਪੀ ਕੇ ਸੌਂ ਜਾ ਆਰਾਮ ਨਾਲ ਮੇਥੀ ਖਾ ਜਾ ਕੇ ਕਿੱਡੀ ਮੇਥੀ ਉਦੋਂ ਛੱਡੀ ਤੇ ਪੂਰੀ ਹਰੀ ਹੋ ਗਈ ਭਾਜੀ ਮੈਂ ਜਾਵਾਂ ਨਹੀਂ ਨਹੀਂ ਭਾਜੀ ਤੂੰ ਦੱਸੋ ਅੱਛਾ ਕਿੰਨੇ ਬੰਦਿਆਂ ਦਾ ਅਰੇਂਜ ਕਰੀਏ ਹੁਣ ਕੀ ਹਿਸਾਬ ਕਿਤਾਬ ਆ ਭਾਜੀ 800 ਬੰਦੇ ਨੂੰ ਕਿੰਨੇ ਕਬਾਬ ਲੱਗਣਗੇ ਭਾਜੀ ਭਾਜੀ 800 ਬੰਦੇ ਨੂੰ ਤੁਸੀਂ ਨਾ 1600 ਕਬਾਬ ਕਰ ਲਓ ਦੋ ਦੋ ਫੀ ਪਲੇਟ 'ਚ ਰੱਖੀ ਜਾਣਾ 795 ਨੂੰ ਕਿੰਨੇ ਲੱਗਣਗੇ ਹਾਂ ਫਸ ਗਿਆ ਨਾ ਹੁਣ ਫਸਣ ਵਾਲੀ ਕਿਹੜੀ ਗੱਲ 10 ਕਬਾਬ ਘਟਾ ਲਾ ਯਾਰ ਤੇ ਜਿਹੜੇ 5 ਬੰਦੇ ਵੀ ਤੇ ਇਕੱਠੇ ਆ ਨਾ ਉਹ ਬਹੁਤਾ ਖਾਂਦੇ ਆ ਜਿਹੜੇ 5 ਘਟਾਏ ਆ 5-5 ਕਬਾਬਾਂ ਵਾਲੇ ਬੰਦੇ ਘਟਾਏ ਆ ਯਾਰ ਤੇਰੇ ਆਪਣੇ ਹੀ ਬੰਦੇ ਆ ਤੂੰ ਹੁਣ ਆਪ ਹੀ ਘਟਾਈ ਘਟੂਈ ਜਾ ਯਾਰ ਤੁਸੀਂ ਮੈਨੂੰ ਦੱਸੋ ਮੈਂ ਕਿੰਨੇ ਦਾ ਆਰਡਰ ਪੂਰਾ ਕਰਨਾ ਭਾਜੀ ਤੂੰ 795 ਬੰਦੇ ਲਾ ਤੂੰ 795 ਠੀਕ ਹੈ 10 ਕਬਾਬ ਉਤਲੇ ਡਾ ਦਿਓ ਭਾਜੀ 10 ਨਹੀਂ ਜਿਹੜੇ ਬੰਦੇ ਘਟਾਏ ਆ ਨਾ ਬੋਧੀਆਂ ਵੱਡੀਆਂ ਖਚਾਂ ਵਾ ਜਿੰਨੇ ਤੂੰ ਬੰਦੇ ਘਟਾਏ ਆ ਨਾ ਥੋੜਾ ਜਿਹਾ ਆਪਣੇ ਆਪ ਨੂੰ ਵੀ ਘਟਾਓ ਉਦੋਂ ਡਾਉਣ ਨੇ ਤੁਸੀਂ ਤੂੰ ਭਰਾਵਾ 800 ਕਬਾਬ ਹੀ ਲੈ ਜੀ ਮੇਰੇ ਲੋ 1600 ਕਬਾਬ ਹੀ ਲੈ ਲਈ ਤੂੰ ਉਹ ਦਸਾਂ ਬੰਦਿਆਂ ਨੂੰ ਮੇਰੇ ਲੋ ਖਵਾ ਦੀ ਦੋ ਬੰਦਿਆਂ ਨੂੰ ਕਿੰਨੇ ਆਪ 5-5 ਹਾਂ 5-5 ਖਵਾ ਦੀ ਯਾਰ ਭਾਈ ਦੱਸੋ ਕੀ ਕਰਨਾ ਕੀ ਆ ਹੁਣ ਕੀ ਲਾਉਣਾ ਵਾ ਤੂੰ ਦੱਸ ਮੈਨੂੰ ਕਿਤੇ ਆ ਰਹੇ ਲਾਹ ਪੱਟੀਆਂ ਖਾਲੀ ਪਈਆਂ ਮੈਂ ਕੋਲਾ ਪਾਉਣਾ ਵਿੱਚ ਭਾਜੀ ਮੈਂ ਤਾਂ ਕਿਹਾ ਪਤਾ ਨਹੀਂ ਬੱਤੀ ਗਈ ਆ ਝੱਲ ਮਾਰੀ ਜਾਣਿਆ ਇੱਥੇ ਉਹ ਨਹੀਂ ਝੱਲ ਮਾਰੀ ਜਾਣ ਮੇਰਾ ਕਿਹੜਾ ਨਿਆਣਾ ਸੁੱਤਾ ਹੋਵੇ ਮੈਂ ਝੱਲ ਮਾਰਨ ਡਿਆ ਉਧਰ ਕਬਾਬਾਂ ਨੂੰ ਮਾਰਨ ਫੇਰ ਖੜ ਗਿਆ ਤੂੰ ਕਿੱਧਰ ਗਿਆ ਇਹ ਮਾਰ ਝੱਲ ਓਏ ਭਾਜੀ ਆਪਣਾ ਪ੍ਰੋਗਰਾਮ ਕਿੱਦੇ ਨਾ ਇਧਰੋਂ ਹੀ ਖਾਲੀ ਹੈ ਲਾਣਤ ਤੇਰੇ ਤੇ ਮੈਨੂੰ ਪਤਾ ਨਹੀਂ ਤੈਨੂੰ ਬੁਲਾਇਆ ਕਿਸੇ ਨੇ ਤੇਰੇ ਨਾਲ ਗੱਲ ਹੈ ਕਿਸੇ ਦੀ ਤੇ ਫਿਰ ਪ੍ਰੋਗਰਾਮ ਦਾ ਕਾਹਦਾ ਪੁੱਛਣਾ ਖੁਸ਼ ਰਿਹਾ ਤੇਰੇ ਕੋਲੇ ਤੈਨੂੰ ਬੁਲਾਇਆ ਕਿਸੇ ਨੇ ਐਵੇਂ ਵਿੱਚ ਬੋਲੀ ਅੱਛਾ ਭਾਜੀ ਆਪਣਾ ਪ੍ਰੋਗਰਾਮ ਕਦੋਂ ਆ ਯਾਰ 26 ਤਰੀਕ ਦੀ ਮਹਿੰਦੀ ਆ ਤੇ ਕਿੰਨਾ ਬੰਦਾ ਰੇਂਜ ਦਾ 800 ਬੰਦੇ ਦਾ ਰੇਂਜ ਆ ਯਾਰ ਇਹਨੂੰ ਦੱਸਣ ਦੇ ਦਿਆਂ ਤੂੰ ਵੀ ਇੱਥੇ ਖੜਾ ਜਦੋਂ ਗੱਲ ਹੋਣ ਡਈ ਤੂੰ ਸੁੱਤਾ ਸੀ ਉਦੋਂ ਤੇ ਯਾਰ ਜਿੱਥੇ 800 ਕਿਤੇ ਉੱਥੇ 801 ਕਰ ਲਓ ਯਾਨੀ ਕਿ ਤੂੰ ਵੀ ਆਉਣਾ ਚਾਹ ਰਿਹਾ ਭਰਾ ਵਾਂ ਤੇਰਾ ਯਾਰ ਕਿਹੜੀ ਗੱਲ ਆ ਧੱਕੇ ਨਹੀਂ ਭਰਾ ਬਣੀ ਜਾ ਰਿਹਾ ਕੌਣ ਹੈ ਇਦਾਂ ਕਰਨਾ ਮੇਰੀ ਗੱਲ ਸੁਣ 800 ਬੰਦਾ ਕਿੰਨਾ ਕਬਾਬ ਕਿਹਾ ਭਾਈ ਨੇ 1600 ਤੇ ਇਹ 801 ਹੋਏ ਤੇ ਕਿੰਨਾ ਬਣ ਗਿਆ 1602 ਤੂੰ ਦੋ ਕਬਾਬ ਖਾਣੇ ਆ ਇੱਕ ਦੋ ਤੇ ਲਵਾ ਕੇ ਦੇ ਮੈਨੂੰ ਓਏ ਹੋਏ ਮੈਂ ਤੇਰੇ ਸਦਕੇ ਜਾਵਾਂ ਕੈਸਾ ਪਰੌਣਾ ਛਾਡੀ ਕੀਤਾ ਉਹਨੇ ਵਿੱਚੋਂ ਹੈ 800 ਚੋਂ ਕੈਸਾ ਛਾਡੀ ਆ ਤੇਰੀ ਵੇ ਤੋਂ ਦੇਖ ਲੈ ਪਿੱਛੋਂ ਦੁਕਾਨ ਬੰਦ ਹੋਣ ਰਹੀ ਆ ਪਿੱਛੋਂ ਐ ਲੱਗਣਾ ਜ਼ਲਜ਼ਲਾ ਹੋਣ ਰਿਹਾ ਮੇਰੀ ਤੇਰਾ ਕੰਮ ਵਧਾਉਂਦੇ ਆ ਤੇ ਕੋ ਦੋ ਕਬਾਬ ਦਸਤੀ ਲੈਣੇ ਆ ਸੈਂਪਲ ਤੌਰ ਤੇ ਲੈ ਦਿੱਤੇ ਤੁਸੀਂ ਚਾਹ ਮੇਰਾ ਕੰਮ ਨਹੀਂ ਵਧਾਉਣ ਰਿਹਾ ਉਹਦਾ ਇੱਕ ਬੰਦਾ ਵਧਾਉਣ ਰਿਹਾ ਵਾ ਉਹ ਯਾਰ ਤੂੰ ਮੇਰਾ ਆਰਡਰ ਸੁਣ ਇੱਕ ਕਬਾਬ ਹਾਂ ਇੱਕ ਟਿੱਕਾ ਮੈਨੂੰ ਹੁਣੀ ਲਾ ਕੇ ਦੇ ਚਟਨੀ ਮੈਂ ਜ਼ਿਆਦਾ ਲੈਣੀ ਆ ਚਟਨੀ ਤੇ ਪਿਆਜ਼ ਦੀ ਟੈਨਸ਼ਨ ਨਾ ਲੈ ਭਰਾਵਾ ਚਟਨੀ ਜਿੰਨੀ ਮਰਜ਼ੀ ਲੈਣੀ ਇਹ ਸੈਂਪਲ ਚੈੱਕ ਕਰਨਾ ਇੱਕ ਟਿੱਕਾ ਕਬਾਬ ਹਾਂਜੀ ਭਾਈ ਸੈਂਪਲ ਨਾਲੇ ਰਾਇਤਾ ਸਲਾਦ ਤੁਹਾਡਾ ਚੈੱਕ ਹੋ ਜਾਏਗਾ ਪਹਿਲੇ ਵੀ ਬੱਚੇ ਸ਼ੋਰ ਨਾ ਖਾਂਦੇ ਆ ਪਿਆਜ਼ ਤੁਹਾਡਾ ਲੇਕਿਨ ਕੋ ਆਰਡਰ ਦੋ ਅੱਗੇ ਭਾਜੀ ਕੀ ਆ ਇੱਕ ਟਿੱਕਾ ਲਾ ਕੇ ਕਬਾਬ ਲਾ ਯਾਰ ਜਲਦੀ ਕਰੀ ਚਟਨੀ ਨਾ ਪੈਕ ਕਰੀ ਅਸੀਂ ਆਪਣੇ ਬਰਤਨ 'ਚ ਲੈ ਕੇ ਜਾਣੀ ਆ ਹੈ ਚਟਨੀ ਨਾ ਪੈਕ ਕਰੀ ਅਸੀਂ ਆਪਣੇ ਬਰਤਨ 'ਚ ਲੈ ਕੇ ਜਾਣੀ ਰਾਇਤਾ ਸਲਾਦ ਨਾ ਪੈਕ ਕਰੋ ਉਹਨੂੰ ਆਪਣਾ ਕੋ ਬਰਤਨ ਲੈ ਆਉਣਾ ਜੀ ਅਸੀਂ ਆਪਣੇ ਲੈ ਕੇ ਜਾਣਾ ਵਾ ਠੀਕ ਹੋ ਗਿਆ ਇੱਕ ਟਿੱਕਾ ਇੱਕ ਕਬਾਬ ਲਾਓ ਜੀ ਭਾਜੀ ਦੋ ਲਵਾ ਲਓ ਮੈਂ ਵੀ ਸੈਂਪਲ ਚੈੱਕ ਕਰਨਾ ਉਹ ਸੈਂਪਲ ਕਿਤੇ ਫੂਡ ਵਾਲਿਆਂ ਨੂੰ ਭੇਜਿਆ ਸੈਂਪਲ ਕਹਿੰਦਾ ਚੈੱਕ ਕਰਨਾ ਮੈਂ ਦੁੱਧ ਵੇਚਣ ਆ ਸੈਂਪਲ ਸੈਂਪਲ ਹੀ ਚੈੱਕ ਕਰਾ ਤਾਂ ਰਾਏ ਮੌਲਾ ਨਿਕਲ ਆਇਆ ਨੂੰ ਉਹ ਸਾਡੇ ਘਰ ਹੀ ਫੰਕਸ਼ਨ ਆ ਸਕਦਾ ਨਹੀਂ ਐਡੀ ਗੱਲ ਨਹੀਂ ਹੈ ਯਾਰ ਪਹਿਲੇ ਇਹਨੂੰ ਤੋੜ ਲਾ ਯਾਰ ਇਹਨੂੰ ਮੈਂ ਕਿੱਦਾਂ ਤੋੜ ਲਵਾਂ ਯਾਰ ਵੀ ਮੈਂ ਕਿਤੇ ਤਿੰਨ ਗਿਣੇ
दूर रखा हां जी पानी इधर आना जरा थोड़ा यार कपड़े खराब होने पानी कितने बैंक च काम करते नहीं मैं मेडिकल रैप हां यार मेडिकल रैप अच्छा की लेना मेरे पुराने पंजी रैता ते सलाद ओ जीरा वाली आइटम गड़ी जीरा के छिलका छिलके वाली आइटम प्याज हुंदा सिरके वाला भाई छिलके वाली गड़ी आइटम ना दे थोड़ी अच्छा पानी इधर आओ उसे किथे रखी साइड मैं दसदा पाजी इथे कर दियो कपड़े ने खराब करना मुड़ के एवें फायदा इधर आ जा चलो खैर ना कर दो हां लेना देना कुछ नहीं चलो भाजो कबाब लाया नी मलाई बोटी ਮਲਾਈ ਬੋਟੀ ਵੀ 4-5 ਹੁੰਦੀਆਂ ਨਹੀਂ ਨਹੀਂ ਤੁਸੀਂ ਮੈਨੂੰ ਬੰਦੇ ਦੱਸੋ ਨਾ ਕਿੰਨੇ ਬੰਦੇ ਦਾ ਰੇਟ ਕਰਨਾ ਯਾਰ 800 ਬੰਦੇ 800-795 ਹੋ ਜਾਣਗੇ 5 ਘੱਟ 5 ਵੱਧ ਦਾ ਹੋ ਜਾਣਗੇ ਤੁਸੀਂ ਨਾ ਉਹਨਾਂ ਬੰਦੇ ਨੂੰ ਕਾਰਡ ਹੀ ਨਾ ਪਾਉਣਾ ਜਿਹੜੇ ਬਹੁਤਾ ਖਾਣ ਵਾਲੇ ਆ ਪਰ ਪ੍ਰੋਪਰ ਹਿਸਾਬ ਦੇ ਨਹੀਂ ਜਿਹੜੇ ਬੰਦੇ ਨੂੰ ਬੁਲਾਓ ਕਈ ਮੂਡ ਮਤ ਹੁੰਦੇ ਥੱਲੇ ਕਾਲਿੰਗਾਂ ਲਾ ਕੇ ਪਲੇਟਾਂ ਡਾ ਕੇ ਵੱਡੀਆਂ ਬੁਰਕੀਆਂ ਪਾ ਕੇ ਰੋਟੀ ਖਾਣੀ ਆਉਂਦੇ ਆ ਵਿਆਹ ਤੋਂ ਪਹਿਲੇ ਹਫਤਾ ਹਫਤਾ ਰੋਟੀ ਛੱਡਦੇ ਨੇ ਵਿਆਹ ਦੇ ਜਾ ਕੇ ਕਿੜ ਕੱਢਾਂਗੇ ਉਹਨਾਂ ਬੰਦਿਆਂ ਨੂੰ ਕਾਰਡ ਹੀ ਨਾ ਪਾਓ ਰੀਜ਼ਨੇਬਲ ਜੇ ਪੜੇ ਲਿਖੇ ਜਿਹੜੇ ਯਾਰ ਇੱਕ ਟਿੱਕਾ ਇੱਕ ਵਾਪ ਲੈ ਕੇ ਨਾ ਓਕੇ ਤੇ ਮਾਲ ਵੱਧ ਜਵੇ ਤੁਹਾਡਾ ਵਧੀਆ ਮਾਲ ਅਸੀਂ ਵਾਪਸ ਵੀ ਲੈ ਲਾਂਗੇ ਕੋਈ ਮਸਲਾ ਨਹੀਂ ਇੱਥੋਂ ਬਣਾ ਬਣਾ ਕੇ ਨਾ ਬਲਕਿ ਮੈਂ ਕੋਸ਼ਿਸ਼ ਕਰਾਂਗਾ ਸਾਰਾ ਸੈਟਅਪ ਤੁਹਾਡੇ ਉੱਥੇ ਲਾਈਏ ਅਸੀਂ ਉੱਥੇ ਹੀ ਲਾਵਾਂਗੇ ਤੇ ਭਾਜੀ ਹੁਣ ਤੇ ਲਾਓ ਨਾ ਜਿਹੜਾ ਉਹ ਲੱਗਣ ਡਿਆ ਭਾਜੀ ਹੁਣ ਤੁਹਾਨੂੰ ਕੋਲੇ ਪੈ ਪਲੇਟ ਚ ਪਾ ਦਵਾਂ ਲੱਗਣ ਡਿਆ ਕੱਚਾ ਖਾਣਾ ਤੁਸੀਂ ਕਿਤੇ ਤੁਸੀਂ ਕਿਤੇ ਆਦਮ ਖੋਰ ਤੁਸੀਂ ਪਹਿਲਾ ਗਾਗ ਵੀ ਇਦਾਂ ਦੜਾਇਆ ਵਾ ਤੇ ਇਹ ਵੀ ਦੜਾ ਲੈਣਾ ਤੁਸੀਂ ਪਹਿਲਾ ਗਾਗ ਤੇ ਰਹਿਤੇ ਸਲਾਤ ਤੁਸੀਂ ਸ਼ੁਕਰ ਕਰੋ ਮੈਂ ਦੜਾਤਾ ਨਹੀਂ ਤੇ ਉਹਨੂੰ ਸਾਨੂੰ ਦੜਾ ਦੇਣਾ ਸੀ ਭਾਜੀ ਲਓ ਭਾਜੀ ਬੱਚੇ ਨੂੰ ਤੁਹਾਡਾ ਸਮਾਨ ਪਿਆ ਕਰਤਾ ਵਾ ਹੁਣ ਤੁਸੀਂ ਮੈਨੂੰ ਸਾਰਾ ਆਰਡਰ ਲਿਖਾ ਦੇਣਾ ਭਾਜੀ ਰਹਿਤਾ ਤੇ ਸਲਾਤ ਸਾਡੇ ਬਰਤਨ ਚ ਪਾਉਣਾ ਤੁਸੀਂ ਅੱਛਾ ਜੀ ਰਹਿਤਾ ਸਲਾਤ ਤੁਹਾਡੇ ਬਰਤਨ ਪਿਆਜ਼ ਵੀ ਲਓ ਭਾਜੀ ਠੀਕ ਹੈ ਕਬਾਬ ਤੁਹਾਡਾ ਪੈਕ ਹੋ ਗਿਆ ਦਿਓ ਬਰਤਨ ਲਓ ਭਾਜੀ ਇਹ ਚ ਰਹਿਤਾ ਪਾ ਦੋ ਭਾਈ ਮੈਂ ਤੁਹਾਨੂੰ ਕਿਹਾ ਮੈਂ ਆਪਣਾ ਬਰਤਨ ਲੈ ਕੇ ਆਇਆ ਘਰੋਂ ਰਹਿਤੇ ਵਾਸਤੇ ਤੁਸੀਂ ਕਿਹਾ ਖੁੱਲਾ ਦੇ ਦੇਵਾਂਗੇ ਜਿੰਨਾ ਮਰਜ਼ੀ ਲੈ ਲਓ ਨਹੀਂ ਨਹੀਂ ਉਹ ਰਹਿਤਾ ਤੁਸੀਂ ਭਾਈ ਪਹਿਲੇ ਗੱਲ ਕੀਤੀ ਹੈ ਕਿ ਰਹਿਤਾ ਜਿੰਨਾ ਮਰਜ਼ੀ ਲੈ ਲਿਓ ਤੁਸੀਂ ਇਹ ਚ ਰਹਿਤਾ ਪਾ ਦਿਓ ਇਹਦੇ ਚ ਰਹਿਤਾ ਤੂੰ ਕਿਤੇ ਪੰਪ ਤੋਂ ਲੈਣ ਆਇਆ ਕਬਾਬ ਹੈ ਤੇ ਮੈਂ ਭਰ ਦਵਾਂ ਸਾਰਾ ਭਾਈ ਤੁਸੀਂ ਪਹਿਲੇ ਆਪ ਗੱਲ ਕੀਤੀ ਹੈ ਕਿ ਰਹਿਤਾ ਅਸੀਂ ਖੁੱਲੇ ਦੇ ਲੈਣਾ ਚਾਹੀਦਾ ਵਾ ਜਿੰਨਾ ਮਰਜ਼ੀ ਲਾ ਲਓ ਉਹ ਇੰਨਾ ਰਹਿਤਾ ਕਿਤੇ ਵਿਹੜਾ ਤੋੜਾ ਵਾ ਇੱਕ ਤਿੱਕੇ ਨਾਲ ਤੁਹਾਨੂੰ ਮੈਂ ਇੰਨਾ ਰਹਿਤਾ ਕਿੱਦਾਂ ਦੇ ਦਵਾਂ ਉਹ ਇੰਨਾ ਰਹਿਤਾ ਮੈਂ ਤਾਂ ਕਿਹਾ ਤੂੰ ਛੋੜਾ ਜਿਹਾ ਕੋਈ ਕੌਲੀ ਟੈਪ ਬਰਤਨ ਲੈ ਕੇ ਆਇਆਗਾ ਤੂੰ ਨੀਲੀ ਕੈਨ ਚੁੱਕ ਲਿਆ ਭਾਈ ਬੱਚੇ ਸ਼ੌਕ ਨਾਲ ਖਾਂਦੇ ਆ ਬੱਚਾ ਬਹੁਤ ਪਸੰਦ ਕਰਦੇ ਆ ਤੁਹਾਡਾ ਰਹਿਤਾ ਉਹ ਬੱਚੇ ਤੇਰੇ ਰਹਿਤਾ ਹੀ ਖਾਈ ਜਾਂਦੇ ਆ ਆ ਤਿੱਕਾ ਤੂੰ ਇੱਕ ਲਵਾਇਆ ਵਾ ਤੇ ਰਹਿਤਾ ਤੂੰ ਪੂਰੇ ਮੁੱਲੇ ਦਾ ਲੈਣ ਆ ਗਿਆ ਆ ਨੀਲੀ ਕੈਨ ਮੈਨੂੰ ਫੜਾਉਣ ਦਿਆ ਚਲੋ ਕੋਈ ਨਹੀਂ ਭਾਈ ਅੱਧੀ ਭਰ ਦਿਓ ਇੰਨੀ ਕਰ ਦਿਓ ਉਹ ਅੱਧੀ ਕਿੱਥੋਂ ਭਰ ਦਿਓ ਕਿਤੇ ਨਾਲ ਪੰਪ ਦਾ ਰਹਿਤਾ ਆਉਂਦਿਆ ਅੱਧੀ ਕਰ ਦਿਓ ਲੈ ਭਾਜੀ ਹਲੇ ਤੇ ਪਿਆਜ਼ ਵੀ ਲੈਣਾ ਵਾ ਤੁਹਾਡੇ ਕੋਲ ਵਿੱਚ ਪਿਆਜ਼ ਪਾ ਦਿਓ ਮੈਨੂੰ ਚਲੋ ਭਾਈ ਪਿਆਜ਼ ਵੀ ਪਾਓ ਵਿੱਚ ਨਾਲੇ ਰਹਿਤਾ ਪਾਓ ਵਿੱਚ ਇਹਦੇ ਚ ਪਿਆਜ਼ ਸੀ ਉਹਦੇ ਚ ਰਹਿਤਾ ਯਾਨੀ ਕਿ ਪਿਆਜ਼ ਸਲਾਦ ਵਾਲਾ ਸਿਰਕੇ ਵਾਲਾ ਪਾ ਹਾਂਜੀ ਤੂੰ ਮੈਨੂੰ ਕਿਤੇ ਮੰਡੀ ਫਿਰਦੇ ਆ ਦੇਖ ਲਿਆ ਵਾ ਇਹ ਚ ਮੈਂ ਤੈਨੂੰ ਤਿੰਨ ਧੜੀਆਂ ਪਾ ਦਵਾਂ ਤੁਸੀਂ ਪਹਿਲੇ ਨਹੀਂ ਗੱਲ ਕੀਤੀ ਮੇਰੇ ਨਾਲ ਉਹ ਯਾਰ ਇੱਕ ਤਿੱਕੇ ਤੇ ਮੈਂ ਤੈਨੂੰ ਕਿਹਾ ਸੀ ਜੇ ਤੁਸੀਂ 800 ਤਿੱਕੇ ਬੰਦੇ ਦਾ 800 ਬੰਦੇ ਦੀ ਰੋਟੀ ਮੇਰੇ ਕੋਲ ਲਓਗੇ ਨਾ ਜਿੰਨਾ ਰਹਿਤਾ ਕਹੋਗੇ ਮੈਂ ਦੇ ਦਾਂਗਾ ਜਿੰਨਾ ਸਲਾਦ ਕਹੋਗੇ ਦੇ ਦਾਂਗਾ ਤੁਸੀਂ ਭਾਈ ਤੁਸੀਂ ਹੁਣੀ ਮੁਕਰੀ ਜਾਣਨੇ ਯਾਰ ਤੂੰ ਹੁਣ ਦੇਖਣਾ ਇੱਕ ਵਾਰ ਨਾ ਤੂੰ ਨੀਲੀ ਕੈਨ ਮੰਗ ਲਈ ਆ 800 ਬੰਦੇ ਦੇ ਹਿਸਾਬ ਨਾਲ ਤੂੰ ਮੈਨੂੰ ਕਹਿਣਾ ਮੇਰੇ ਲਾਗੇ ਰਹਿਤੇ ਦੀ ਆਂਸੂ ਝੀਲ ਬਣਾ ਦੇ ਤੂੰ ਤਾਂ ਮੈਨੂੰ ਕਹਿੰਦਾ ਨਹਿਰਾ ਵਗ ਜਾਣ ਰਹਿਤੇ ਦੀ ਇੱਕ ਤਿੱਕੇ ਨਾਲ ਤੂੰ ਆਹ ਹਾਲ ਕਰਨੇ ਆ ਮੇਰਾ ਤੈਨੂੰ ਆਹ ਕੈਨ ਭਰ ਦਵਾਂ ਦੇਖ ਤਾਂ ਸਹੀ ਰਹਿਤਾ ਕਿਤੇ ਖਾਰਾ ਵਾ ਵੀ ਤੈਨੂੰ ਇਹ ਚ ਤੇ ਰਹਿਤਾ ਦੇ ਦਵਾਂ ਯਾਰ ਅੱਛਾ ਪਿਆਜ਼ ਤੇ ਪਾ ਇਹ ਚ ਉਹ ਪਿਆਜ਼ ਕੀ ਕਰ ਦੇਗਾ ਪਕੜ ਲਈਏ ਮੈਂ ਪਿਆਜ਼ ਤੂੰ ਸਭੀ ਨਹੀਂ ਗੱਲ ਕੀਤੀ ਉਹ ਮੈਂ ਤੈਨੂੰ 800 ਬੰਦੇ ਦਾ ਕਿਹਾ ਸੀ ਵੀ ਇੱਕ ਤਿੱਕੇ ਕਬਾਬ ਦੇ ਨਾਲ ਤੂੰ ਨੀਲੀ ਕੈਨ ਕੱਢ ਲਈ ਆ ਯਾਰ ਬੱਚੇ ਸ਼ੌਕ ਨਾਲ ਖਾਂਦੇ ਆ ਪਿਆਜ਼ ਤਾਂ ਦੱਸਿਆ ਤੇ ਆ ਨਹੀਂ ਆਉਂਦੇ ਉਹ ਬੱਚਿਆਂ ਨੂੰ ਕਿਤੇ ਪੀਜ਼ਾ ਖਵਾ ਬੱਚਿਆਂ ਨੂੰ ਕਿਤੇ ਸੈਂਡਵਿਚ ਖਵਾ ਉਹ ਰਹਿਤਾ ਹੀ ਸ਼ੌਕ ਨਾਲ ਖਾਈ ਜਾਂਦੇ ਆ ਤੇ ਨਾ ਹੀ ਸਮਝਾਵੇਂ ਚੰਗੀ ਭਰੀ ਨਾ ਸਮਝ ਇਸ ਤੋਂ ਅੱਗੇ ਤੈਨੂੰ ਮੈਂ ਕਿਤੇ ਨਾ ਕਰਾਂ
ਜਾ ਤੂੰ ਟਿੱਕਾ ਖਵਾ ਵੀ ਰਹਿਣ ਦੇ ਰਹਿਣ ਦੇ ਫੜ ਲੈ ਜਾ ਆਪਣੀ ਹੈ ਆ ਨਹੀਂ ਨਹੀਂ ਤੂੰ ਇਹ ਨਾ ਲੈ ਕੇ ਜਾਣਾ ਛੱਡ ਐਨ ਹੋ ਜਾਣਾ ਭਾਂ ਥੋੜਾ ਐਨ ਧੋਇਆ ਐਨ ਹੋ ਜਾ ਤੁਹਾਡੇ ਕੱਪੜੇ ਖਰਾਬ ਹੋ ਜਾਣੇ ਇਹ ਕਿਹੜੀ ਬਤਮੀਜ਼ੀ ਹੋਈ ਯਾਰ ਗਾਵਨ ਤੇ ਆ ਕਿਹੜੀ ਬਤਮੀਜ਼ੀ ਹੋਈ ਇੱਕ ਟਿੱਕੇ ਨਾਲ ਤੈਨੂੰ ਮੈਂ ਇੰਨਾ ਰਹਿਤਾ ਅੱਧਾ ਘੰਟਾ ਤੋਂ ਲਵਾਤਾ ਮੇਰਾ ਵੇਲੇ ਆਸੀ ਜਾ ਯਾਰ ਕੰਮ ਕਰ ਦਿਮਾਗ ਨਾਲ ਖਾਤੇ ਪਹਿਲਾਂ ਗਾਗ ਵੀ ਤੂੰ ਇਦਾਂ ਭਜਾਤਾ ਤੇਰਾ ਖਲਾਕ ਹੀ ਨਹੀਂ ਹੈਗਾ ਤੂੰ ਕੰਮ ਕਰੇ ਕਿਸੇ ਪਹਿਲਾਂ ਗਾਗ ਨੂੰ ਮੈਂ ਕਿਤੇ ਬੂਟ ਲੈ ਕੇ ਦਿੱਤੇ ਸੀ ਵੀ ਭੱਜ ਜਾ ਜਾ ਅਖਲਾਕ ਨਹੀਂ ਮੇਰਾ ਹੈਗਾ ਵੀ ਮੈਂ ਤੇਰਾ ਰਿਸ਼ਤਾ ਕਰਨਾ ਕਿਤੇ ਅਖਲਾਕ ਇੱਕ ਟਿੱਕੇ ਨਾਲ ਤੂੰ ਨੀਲੀ ਕੈਨ ਫੜ ਲਈ 800 ਬੰਦੇ ਦਾ ਰੇਂਜ ਸੀਗਾ ਓਏ 800 ਬੰਦੇ ਦਾ ਵੀ ਤੂੰ ਕਿਤੇ 800 ਬੰਦੇ ਦਾ ਤੂੰ ਮੈਨੂੰ ਕਹੇਗਾ ਡਰੈਕਨ ਹਾਰ ਪਕਾ ਦੇ ਰਹਿਤੇ ਦਾ ਰਹਿਤਾ ਤੂੰ ਕਿੰਨਾ ਲੈਣ ਆ ਗਿਆ ਚੱਲ ਮੇਰਾ ਆਰਡਰ ਦੇ ਯਾਰ ਮੈਂ ਨਹੀਂ ਯਾਰ ਮੈਂ ਭੁੱਖ ਲੱਗੀ ਯਾਰ ਰਹਿਤਾ ਭਰ ਕੇ ਦੇ ਚ ਉਹ ਪਿਆਜ਼ ਵੀ ਬਣਾ ਉਹ ਚ ਓਰੇ ਫੜਾ ਰਹਿਤਾ ਭਰ ਕੇ ਦੇ ਤੈਨੂੰ ਇਹਦੇ ਮੈਂ ਰਹਿਤਾ ਭਰ ਕੇ ਚੱਲ ਚੁੱਕ ਆਪਣੀ ਕੈਨ ਦੌੜਾ ਇਹਨੂੰ ਹੋਰ ਚੱਲ ਤੇਰਾ ਅਖਲਾਕ ਨਹੀਂ ਸਹੀ ਹੈਗਾ ਉਹ ਅਖਲਾਕ ਨੂੰ ਤੂੰ ਕਿਤੇ ਮੈਂ ਤੇਰਾ ਮਾਮਾ ਸਹੁਰਾ ਵਾਂ ਅਖਲਾਕ ਇਨਸਾਨੀਅਤ ਨਹੀਂ ਹੈਗੀ ਕੋਈ ਉਹ ਇਨਸਾਨੀਅਤ ਹੁਣ ਤੈਨੂੰ ਕਿਤੇ ਡੁੱਬਦੇ ਨੂੰ ਬਚਾ ਲਵਾਂ ਇਨਸਾਨੀਅਤ ਗੁਰਦਾ ਦੇ ਦੇਵਾਂ ਤੈਨੂੰ ਆਪਣਾ ਪਹਿਲਾਂ ਗਾਗ ਵੀ ਤੂੰ ਇਦਾਂ ਭਜਾਇਆ ਵਾ ਆਪਣਾ ਪਹਿਲਾਂ ਗਾਗ ਮੈਂ ਕਿਧਰ ਨੂੰ ਭਜਾਇਆ ਸੀ ਇਧਰ ਨੂੰ ਭਜਾਇਆ ਤੈਨੂੰ ਵੀ ਮੈਂ ਨਹੀਂ ਭਜਾਉਣਾ ਚੱਲ ਭਾਜ ਚੱਲ ਦੌੜ ਜਾ ਨਵੇਂ ਕੱਪੜੇ ਪਾ ਕੇ ਤੇ ਇੱਕ ਰਹਿਤਾ ਲੈ ਇੱਕ ਟਿੱਕਾ ਲੈਣ ਆ ਗਿਆ ਕੱਪੜੇ ਕੈਸੇ ਪਾਏ ਤੂੰ ਹੁਣ ਫਿਰ ਮੈਂ ਕਿਸੇ ਹੋਰ ਨੂੰ ਆਰਡਰ ਦੇ ਦਾਂ ਤੇਰੀ ਮਿਹਰਬਾਨੀ ਕਿਸੇ ਹੋਰ ਨੂੰ ਵੀ ਨਾ ਦੇਈ ਹੁਣ ਤੇਰੇ ਸੀਖਾ ਮਾਰਨੀ ਆ ਮੈਂ ਤੈਨੂੰ ਕਿਹਾ ਹੀ ਕੁਛ ਨਹੀਂ ਕੈਸਾ ਸਿਰ ਲੈ ਕੇ ਆ ਗਿਆ ਨਾ ਹੀ ਸਮਝਾ ਹੁਣ ਉਹ ਜਾ ਯਾਰ ਜਾ ਜਾ ਮੇਰਾ ਬੋਰਾ ਪਿਆ ਯਾਰ ਇੱਥੇ ਪਿਆਦ ਵਾਲਾ ਉਹ ਪਿਆ ਯਾਰ ਜਾ ਜਾ ਯਾਰ ਕਿਸੇ ਹੋਰ ਨੂੰ ਫਿਰ ਆਰਡਰ ਦੇ ਦਾਂ ਜਾ ਦੇ ਦੇ ਕਿਸੇ ਹੋਰ ਨੂੰ ਕਿੱਡੀ ਸੋਹਣੀ ਤੇਰੀ ਡਰੈਸਿੰਗ ਆ ਯਾਰ ਹੈ ਕਿੱਡਾ ਸੋਹਣਾ ਤੂੰ ਲੱਗਣ ਡਿਆ ਵਾ ਤੁਹਾਡਾ ਸਿਰਫ ਰਹਿਤਾ ਅੱਛਾ ਸੀਗਾ ਮੈਂ ਤਦ ਤੁਹਾਡੇ ਕੋਲ ਆਇਆ ਜਾ ਯਾਰ ਜਾ ਕੰਮ ਕਰ ਜਾ ਕੇ ਸਾਨੂੰ ਦੁਕਾਨਾਂ ਬਹੁਤ ਆ ਸਾਨੂੰ ਗਾਹਕ ਬਹੁਤ ਆ ਜਾ ਮੇਰੇ ਤੇਰੇ ਰਹਿਤੇ ਦੀ ਵਜ੍ਹਾ ਤੋਂ ਜਾ ਚੱਲ ਜਾ ਇੱਥੋਂ